सारे गामा कारवां इस तोहफे में हैं 5,000 सुनहरे गाने और कुछ यादें। जिंदगी कुछ करन दी एक मोहलत है, ऐस विच रौनक अते बरकत असी आप परनी हुंदी है। सत श्री अकाल, तुसी सुन रहे हो वीकेंड क्लासिक रेडियो शो खुशबू दे नाल सारेगामा पंजाबी यूट्यूब चैनल ते। आपां हर हफ्ते पंजाबी सभ्याचार ते संगीत नाल जुड़े कलाकारां बारे गल्लां करने हां, उहनां दी जीवनी ते उहनां दे पिछोकड़ बारे, तां जो असी उहनां नूं समझण दा उपराला कर सकीए। अज जिन्हां बारे ए एपीसोड है, उहनां ने पंजाबी साहित ते संगीत दोवां विच अपना बेमिसाल योगदान दिता है। इन्हां दी कलम नाल लिखे बोलां ने हर किसी दे दिल ते एक छाप छड्डी, फिर चाहे वह देश विच वसदे पंजाबी होण या फिर विदेश विच। हरदेव दिलगीर जी, जिन्हां नूं देव थरीके वाले दे नां नाल हर कोई जानदा है। शो दी शुरुआत करने हां कुलदीप माणक साहब दे गाए गीत मिर्जा यार बुलाउंदा तेरा, जिसते लफज दिते ने देव थरीके वाला जी ने। मुड़ के इन्हां बारे गल्लां जारी रखांगे, सुनदे रहो, साडे नाल बने रहो वीकेंड क्लासिक रेडियो शो खुशबू दे नाल। तू मासी बिबोनी लै जा एक सुनेहा मेरा, जा कह दे सहबानू मिर्जा यार बुलाउंदा तेरा। कल कर्म बामण नू दाना बादों जट बुलाया, मैनू सद्या जट्टी ने वकीले साला तो मैं आया। खीरे दी थी बाजों मैनू दिसदा जग हनेरा, जा कह दे साहिबानू जट्टिए यार आ गया तेरा। घर सद के अपने नी मासी गल्ला अज करा दे, होगी मुद्दत मिलिया नू जट्टी नू दो पल कोल बहा दे। किवें बोल के दसानी आउंदा रन दा प्यार बथेरा, जा कह दे साहिबानू मिर्जा यार बुलाउंदा तेरा। लै जान चंदड़ा ने करके पड़दू निकानी काजी, जट मिर्जा खरलांदा मासी जित के हर गया बाजी। ठंग दुश्मन जापे नी बैरी बन गया चार चुफेरा, जा कह दे साहिबानू जट्टिए यार बुलाउंदा तेरा। अज तक जो मेरी सी हो जू होर किसे दी पलू, तरसू मूं देखण नू मासी मैं साहिबां दा करनू। गल्लां होण जे लाल दियां देव दा फिरे डोलिया जेरा, जा कह दे साहिबानू जट्टिए यार बुलाउंदा तेरा। मैं उम्मीद करनी हां तुसी वीकेंड क्लासिक रेडियो शो दे इस एपिसोड नू इंजॉय कर रहे होगे। इस वीडियो नू जरूर लाइक करो ते अपने दोस्तां ते परिवार नाल इस एपिसोड नू शेयर करो। ओ वी ता मजे लैन ते सारे गामा पंजाबी यूट्यूब चैनल नू सब्सक्राइब करना बिल्कुल ना भुलियो। कोड़ी साहब कोड़ सरकारी क्यों ने कर ली खो पसवारी, अट्टी चढ़ते जट ने मारी नहरों पार हो गया। जोड़ा मोड़
ਘੋੜੀ ਤੇ ਫਰਾਰ ਹੋ ਗਿਆ ਚੋਣਾ ਮੋੜੀ ਘੋੜੀ ਤੇ ਫਰਾਰ ਹੋ ਗਿਆ ਥੋੜਾ ਸਾਹਿਬ ਰਹਿ ਗਿਆ ਪਾਉਂਦਾ ਜਾਵੇ ਥੂੜਾ ਜੱਟ ਅਡਾਉਂਦਾ ਹੁਣ ਹੱਥ ਪੁਲਿਸ ਦੇ ਆਉਂਦਾ ਉਹ ਫਰਾਰ ਹੋ ਗਿਆ ਚੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਚੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਡਾਕੂ ਪੰਜ ਸੱਤ ਨਾਲ ਰੜਾ ਕੇ ਵਰਦਾ ਵਿੱਚ ਸੰਗਰੂਰੀ ਜਾ ਕੇ ਲੁੱਟੇ ਸੇਠ ਗਲੇ ਹੱਥ ਪਾ ਕੇ ਰੰਗ ਵਸਾਰ ਹੋ ਗਿਆ ਚੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਚੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਗੱਲਾਂ ਹੋਣ ਮਾਨਸਾ ਨਾਬੇ ਡਾਕਾ ਮਾਰ ਅਠੂਰ ਸਰਾਬੇ ਰੌ ਚਲਾਉਂਦਾ ਵਿੱਚ ਦੁਆਬੇ ਧੂਆ ਥਾਰ ਹੋ ਗਿਆ ਚੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਜੋੜਾ ਮੋੜ ਘੋੜੀ ਤੇ ਫਰਾਰ ਹੋ ਗਿਆ ਲੇਕੇ ਖਾ ਕਿਸਨੇ ਨੇ ਪਾਇਆ ਜੋਣਾ ਡਸਕੇ ਦੇ ਵਿੱਚ ਆਇਆ ਅਹਿਮਦ ਡੋਗਰ ਪਾਰ ਬੁਲਾਇਆ ਪਾਪੀ ਮਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਸੁਣ ਕੇ ਲੋੜ ਦੇ ਹੋਣੇ ਬਾਰੇ ਡਰਦੇ ਫਿਰਦੇ ਅਫਸਰ ਸਾਰੇ ਡਿਪਟੀ ਫੋਕੇ ਦਬਕੇ ਮਾਰੇ ਲੱਭਣਾ ਭਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਤਾਰਾਂ ਖੜਕ ਗਈਆਂ ਤੋਂ ਗਿਰਦੇ ਲੱਭਦੇ ਪੈਣ ਤੁਲਸੀਏ ਫਿਰਦੇ ਹੈਗੇ ਮੁੱਲ ਥਰੀ ਕੇ ਸਰਦੇ ਜੱਟ ਨਾ ਮਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ ਹਰਦੇਵ ਸਿੰਘ ਤੋਂ ਹਰਦੇਵ ਦਿਲਗੀਰ ਹਰਦੇਵ ਦਿਲਗੀਰ ਤੋਂ ਦੇਵ ਥਰੀਕੇ ਵਾਲਾ ਪੀੜ੍ਹੀ ਦਰ ਪੀੜ੍ਹੀ ਸਮੇਂ ਨਾਲ ਇਹ ਨਾਂ ਸਾਹਮਣੇ ਆਏ ਹੋਇਆ ਇੰਜ ਕਿ ਮਾਪਿਆਂ ਨੇ ਨਾਂ ਰੱਖਿਆ ਹਰਦੇਵ ਸਿੰਘ ਇਹਨਾਂ ਦੇ ਸਕੂਲ ਦੀ ਪੜ੍ਹਾਈ ਸਰਕਾਰੀ ਨੌਕਰੀ ਸਭ ਐਸੇ ਨਾਂ ਨਾਲ ਕੀਤੀਆਂ ਨੇ ਅਤੇ ਸਾਰੇ ਕਾਗਜ਼ ਪੱਤਰ ਵੀ ਉਸੇ ਨਾਂ 'ਤੇ ਹਨ ਜਦ ਇਹਨਾਂ ਨੇ ਕਹਾਣੀਆਂ ਲਿਖਣੀ ਸ਼ੁਰੂ ਕੀਤੀਆਂ ਇਹਨਾਂ ਦੇ ਗੁਰੂ ਸੀਗੇ ਹਰੀ ਸਿੰਘ ਦਿਲਬਰ ਜਦੋਂ ਇਹ ਵੀ ਲਿਖਣ ਲੱਗੇ ਤਾਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਵੀ ਅਜਿਹਾ ਹੀ ਕੋਈ ਨਾਂ ਦੇ ਦਿਉ ਉਹਨਾਂ ਨੇ ਜਵਾਬ ਦਿੱਤਾ ਤੂੰ ਐਂ ਕਰ ਦਿਲਗੀਰ ਰੱਖ ਲੈ ਅਤੇ ਇਹਨਾਂ ਨੇ ਰੱਖ ਲਿਆ ਅਤੇ ਜਦੋਂ ਇਹ ਗੀਤ ਲਿਖਣ ਲੱਗੇ ਇਹਨਾਂ ਵਾਸਤੇ ਉਹ ਬੜਾ ਅਹਿਮ ਬਦਲਾਵ ਸੀਗਾ ਕਿਉਂਕਿ ਇਹ ਅਸਲ ਵਿੱਚ ਕਹਾਣੀਕਾਰ ਹੀ ਹਨ ਇਹਨਾਂ ਨੇ ਨਾਂ ਲਿਖਿਆ ਦੇਵ ਅਤੇ ਫਿਰ ਜ਼ਿਹਨ ਵਿੱਚ ਖਿਆਲ ਆਇਆ ਕਿ ਮੈਂ ਆਪਣੇ ਪਿੰਡ ਜਿੱਥੇ ਮੈਂ ਜੰਮਿਆ ਪੱਲਿਆ ਰੋਟੀ ਖਾਧੀ ਸਾਹ ਲਿੱਤਾ ਉਹਦਾ ਭਾਰ ਕਦੋਂ ਲਾਵਾਂਗਾ ਅਤੇ ਨਾਲ ਨਾਂ ਜੋੜ ਲਿਆ ਥਰੀਕੇ ਵਾਲਾ ਜੋ ਕਿ ਇਹਨਾਂ ਦੇ ਪਿੰਡ ਦਾ ਨਾਂ ਹੈ ਤਾਂ ਜੋ ਇਹਨਾਂ ਦਾ ਨਾਂ ਭਾਵੇਂ ਬਾਅਦ ਵਿੱਚ ਆਏ ਥਰੀਕੇ ਦਾ ਨਾਂ ਯਾਨੀ ਇਹਨਾਂ ਦੇ ਪਿੰਡ ਦਾ ਉਹ ਦੁਨੀਆ ਭਰ ਵਿੱਚ ਛਾ ਜਾਵੇ ਅਤੇ ਹੋਇਆ ਵੀ ਇੰਜ ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ ਤੇਰੇ
घर वालियां दी सुख पूरी करनी मत्था टेकना अंबर सारे जाके की सोचदी की खड़ी चलिए नवा ले लिया ट्रक तेरे यार ने नी अज तां सुन बलिए मेरा राखा है कलगिया वाला नी जिदे नौ दी हमेशा फेरा माड़ा कड़ के आनंदपुर साहब कलिए नवा ले लिया ट्रक चिंद यार ने नी बाबियां दे चल चलिए बैठा होटला ते जदो थक हार के तेनु याद करा पहला पैग मार के परी हरे दी जेवरी पुत जट्टा दे ड्राइवर ट्रकां दे की वेख दीए एवें चलिए नवा ले लिया ट्रक चिंद यार ने नी बाबियां दे चल चलिए नवा ले लिया ट्रक चिंद यार ने नी बाबियां दे चल चलिए। साडा ए एपिसोड पसंद आया एस वीडियो नू ऑफलाइन सेव करो ते वेखो कदे वी किते वी। ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮੇਰੇ ਜੇ ਵੱਲ ਪਾਈਆਂ ਮੇਰੀ ਜੇਲ ਫੜ ਚਿੱਠੀਆਂ ਚੁੰਮ ਕੇ ਕਾਲ ਜੇ ਲਾਈਆਂ ਯਾਰ ਵਿਛੜੇ ਮਲਾਉਂਦੀਆਂ ਚਿੱਠੀਆਂ ਯਾਰ ਵਿਛੜੇ ਮਲਾਉਂਦੀਆਂ ਚਿੱਠੀਆਂ ਦੁੱਖ ਯਾਰਾਂ ਦੇ ਵੰਡਾਉਂਦੀਆਂ ਚਿੱਠੀਆਂ ਦੁੱਖ ਯਾਰਾਂ ਦੇ ਵੰਡਾਉਂਦੀਆਂ ਚਿੱਠੀਆਂ ਦਿਲ ਉਧਰੇ ਦਾ ਲਾਉਂਦੀਆਂ ਚਿੱਠੀਆਂ ਦਿਲ ਉਧਰੇ ਦਾ ਲਾਉਂਦੀਆਂ ਚਿੱਠੀਆਂ ਚਿੱਠੀ ਵਾਲੀ ਗੱਲਬਾਤ ਹੁੰਦੀ ਅੱਧੀ ਮੁਲਾਕਾਤ ਪਰ ਚਿੱਠੀ ਤਾਂ ਹੀ ਮੁੱਕਣ ਜੁਦਾਈਆਂ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮੇਰੇ ਦੇ ਵੱਲ ਪਾਈਆਂ ਮੇਰੀ ਦਿਲ ਫੜ ਚਿੱਠੀਆਂ ਚੁੰਮ ਕੇ ਕਾਲ ਜੇ ਲਾਈਆਂ ਜਬਾਨ ਵਿੱਚੋਂ ਬੋਲਦੀ ਚਿੱਠੀ ਥਾਵੇਂ ਨਾ ਜਬਾਨ ਵਿੱਚੋਂ ਬੋਲਦੀ ਲੱਖਾਂ ਕੋਹਾਂ ਤੇ ਜਾ ਕੇ ਵੀ ਦੁੱਖ ਬੋਲਦੀ ਲੱਖਾਂ ਕੋਹਾਂ ਤੇ ਜਾ ਕੇ ਵੀ ਦੁੱਖ ਬੋਲਦੀ ਮੈਂ ਕਸੀਨੇ ਚੋਂ ਮੁਹੱਬਤਾਂ ਦੀ ਬੋਲਦੀ ਮੈਂ ਕਸੀਨੇ ਚੋਂ ਮੁਹੱਬਤਾਂ ਦੀ ਬੋਲਦੀ ਸੁੱਚੇ ਸਾਹਾਂ ਦੀ ਸੁਗੰਧ ਹੁੰਦੀ ਅੱਖਰਾਂ 'ਚ ਬੰਦ ਗੱਲਾਂ ਸੱਚੀਆਂ ਨੇ ਖੋਲ ਸੁਣਾਈਆਂ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮੇਰੇ ਦੇ ਵੱਲ ਪਾਈਆਂ ਮੇਰੀ ਦੇ ਨੇ ਫੜ ਚਿੱਠੀਆਂ ਬੰਦ ਕਰਕੇ ਲਫਾਫੇ ਵਿੱਚ ਜਾਨੂ ਬੰਦ ਕਰਕੇ ਲਫਾਫੇ ਵਿੱਚ ਜਾਨੂ ਜੱਟੀ ਭੇਜਿਆ ਹੈ ਕੱਲ ਦਿਲ ਦਾਨੂ ਜੱਟੀ ਭੇਜਿਆ ਹੈ ਕੱਲ ਦਿਲ ਦਾਨੂ ਨਾਲੇ ਲਿਖਿਆ ਸੁਨੇਹਾ ਇੱਕ ਯਾਰ ਨੂੰ ਨਾਲੇ ਲਿਖਿਆ ਸੁਨੇਹਾ ਇੱਕ ਯਾਰ ਨੂੰ ਵਿੱਚੇ ਰੋਂਦਿਆਂ ਦੇ ਰਹਿਣ ਬੁੱਲ ਨਾਉ ਤੇਰਾ ਨੈਣ ਬਿਨ ਬੱਦਲਾਂ ਤੋਂ ਛੜੀਆਂ ਲਾਈਆਂ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮੇਰੇ ਦੇ ਵੱਲ ਪਾਈਆਂ ਮੇਰੀ ਦਿਲ ਫੜ ਚਿੱਠੀਆਂ ਚੁੰਮ ਕੇ ਕਾਲ ਦੇ ਲਾਈਆਂ ਗੱਲਾਂ ਝੂਠ ਨਾ ਤਰੀਕੇ ਵਾਲਾ ਮਾਰਦਾ ਗੱਲਾਂ ਝੂਠ ਨਾ ਤਰੀਕੇ ਵਾਲਾ ਮਾਰਦਾ ਸੁਨੱਖੇ ਸੋਹਣੇ ਯਾਰਦਾ ਹੱਥ ਪਾੜ ਕੇ ਸੁਨੱਖੇ ਸੋਹਣੇ ਯਾਰਦਾ ਅੱਧਾ ਦੁੱਖ ਟੁੱਟ ਜਾਂਦਾ ਹੈ ਬਿਮਾਰ ਦਾ ਅੱਧਾ ਦੁੱਖ ਟੁੱਟ ਜਾਂਦਾ ਹੈ ਬਿਮਾਰ ਦਾ ਚਿੱਠੀ ਅੱਖਰਾਂ ਦੇ ਨਾਲ ਸਾਰਾ ਦੱਸੇ ਹਾਲ ਚਾਲ ਰਾਤਾਂ ਤਾਰਿਆਂ ਦੇ ਨਾਲ ਲੰਘਾਈਆਂ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮੇਰੇ ਦੇ ਵੱਲ ਪਾਈਆਂ।
ਫੜ ਚਿੱਠੀਆਂ ਚੁੰਮ ਕੇ ਕਾੜ ਦੇ ਲਾਈਆਂ ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮੇਰੇ ਦੇ ਵੱਲ ਪਾਈਆਂ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਦੇਵ ਥਰੀਕੇ ਵਾਲੇ ਜੀ ਦਾ ਨਾਂ ਗੀਤਕਾਰ ਦੇ ਤੌਰ 'ਤੇ ਬਹੁਤ ਪ੍ਰਚਲਿਤ ਹੋਇਆ, ਪਰ ਇਹਨਾਂ ਨੇ ਇੱਕ ਕਹਾਣੀਕਾਰ ਦੇ ਰੂਪ ਵਿੱਚ ਵੀ ਬਹੁਤ ਰਚਨਾਵਾਂ ਦਿੱਤੀਆਂ। ਇਹਨਾਂ ਦੀ ਸ਼ੁਰੂਆਤ ਹੋਈ ਇੱਕ ਪ੍ਰੇਰਣਾ ਨਾਲ, ਜੋ ਸੀਗੇ ਇਹਨਾਂ ਦੇ ਗੁਰੂ ਹਰੀ ਸਿੰਘ ਦਿਲਵਰ ਜੀ, ਜੋ ਕਿ ਆਪ ਇੱਕ ਕਹਾਣੀਕਾਰ ਅਤੇ ਨੋਵਲਿਸਟ ਸੀਗੇ। ਸਕੂਲ ਦੇ ਸਮੇਂ ਵਿੱਚ ਉਹਨਾਂ ਨੇ ਹੀ ਹਰਦੇਵ ਜੀ ਨੂੰ ਪ੍ਰੇਰਿਤ ਕੀਤਾ ਅਤੇ ਕਿਹਾ ਤੂੰ ਵੀ ਲਿਖ। ਉਸ ਸਮੇਂ ਹੀ ਇਹਨਾਂ ਨੇ ਆਪਣਾ ਪਹਿਲਾ ਗੀਤ ਲਿਖਿਆ, ਪਹਿਲਾ ਬਾਲ ਗੀਤ, ਚੱਲ ਚੱਕ ਪੈਣੇ ਬਸਤਾ ਸਕੂਲ ਚੱਲੀਏ। ਇਹ ਗੱਲ ਸੀਗੀ 1954 ਦੀ। ਇਹਨਾਂ ਦੀ ਪਹਿਲੀ ਰਚਨਾ ਛਪੀ 8ਵੀਂ ਜਮਾਤ ਵਿੱਚ, ਅਤੇ ਫਿਰ ਇਹਨਾਂ ਨੇ ਬਾਲ ਕਹਾਣੀਆਂ ਵੀ ਲਿਖੀਆਂ, ਅਤੇ ਤੁਹਾਨੂੰ ਪਤਾ ਹੁਣ ਤੱਕ ਕਰੀਬ 35 ਕਿਤਾਬਾਂ ਛਪ ਚੁੱਕੀਆਂ ਨੇ ਇਹਨਾਂ ਦੀਆਂ। ਅਤੇ ਫਿਰ ਉਸ ਤੋਂ ਬਾਅਦ ਇੱਕ ਪੜਾਵ ਆਇਆ ਗੀਤਕਾਰ ਦੇ ਤੌਰ 'ਤੇ, ਜਦ ਇਹਨਾਂ ਨੇ ਲੋਕ ਗੀਤ, ਗਾਥਾਵਾਂ, ਕਲੀਆਂ ਸਭ ਦੀ ਰਚਨਾ ਕੀਤੀ। ਹੁਣ ਅੱਜ ਕੱਲ੍ਹ ਵਾਸਤਵਿਕਤਾ ਬਾਰੇ ਲਿਖਦੇ ਨੇ, ਅਖਬਾਰਾਂ ਵਿੱਚ ਆਰਟੀਕਲਸ ਵੀ ਭੇਜਦੇ ਨੇ, ਪਰ ਕਹਾਣੀ ਲਿਖਣ ਨਾਲ ਇਹਨਾਂ ਦਾ ਜਿਵੇਂ ਨਾਤਾ ਹੀ ਟੁੱਟ ਗਿਆ ਹੈ, ਅਤੇ ਇਸ ਗੱਲ ਦਾ ਇਹਨਾਂ ਨੂੰ ਅਫਸੋਸ ਵੀ ਬਹੁਤ ਹੈ। ਇਹ ਆਪ ਚਿੱਤ ਤੋਂ ਸਾਹਿਤਕਾਰ ਹੀ ਹਨ, ਪਰ ਜਿਹੜੇ ਸਾਹਿਤ ਦੇ ਇਤਿਹਾਸ ਦੇ ਬੁੱਧੀਜੀਵੀ ਹਨ, ਉਹਨਾਂ ਵਿੱਚ ਇਹਨਾਂ ਦਾ ਨਾਂ ਨਹੀਂ ਆਉਂਦਾ ਅਤੇ ਨਾ ਹੀ ਉਹਨਾਂ ਵਿੱਚ ਗਿਣੇ ਜਾਂਦੇ ਨੇ, ਕਿਉਂਕਿ ਇਹ ਮੁੱਖ ਤੌਰ 'ਤੇ ਗੀਤਕਾਰ ਮੰਨੇ ਜਾਂਦੇ ਨੇ। ਦੇਖਿਆ ਜਾਏ ਤਾਂ ਗੀਤ ਵੀ ਸਾਹਿਤ ਦਾ ਹੀ ਹਿੱਸਾ ਨੇ, ਪਰ ਮੰਨਿਆ ਨਹੀਂ ਜਾਂਦਾ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ।
ਮੈਨੂੰ ਬਹੁਤ ਮਜ਼ਾ ਆਉਂਦਾ ਹੈ ਜਦ ਤੁਸੀਂ ਵੀ ਸਾਨੂੰ ਕੁਝ ਕਹਿੰਦੇ ਹੋ। ਆਪਣਾ ਅਨਮੋਲ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਥੱਲੇ ਵਾਲੇ ਸੈਕਸ਼ਨ ਵਿੱਚ ਕਮੈਂਟ ਕਰੋ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਹਰ ਐਪੀਸੋਡ ਨੂੰ ਤੁਹਾਡੇ ਲਈ ਹੋਰ ਮਨੋਰੰਜਕ ਬਣਾਉਣ ਲਈ। ਖੇਤੀ ਕਰ ਸਰਵਣ ਬੱਚਾ ਪਾਣੀ ਪਲਾ ਦੇ ਹੋਏ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਹੋਏ, ਛੇਤੀ ਕਰ ਸਰਵਣ ਪੁੱਤਰਾ। ਅੰਦਲੇ ਨੇ ਮਾਪੇ ਤੇਰੇ ਬੱਚਾ ਸਹਾਰਾ, ਤੂੰ ਅੱਖੀਆਂ ਦਾ ਚਾਨਣ ਸਾਡਾ ਰਾਜ ਦੁਲਾਰਾ, ਤੂੰ ਪਾਣੀ ਦਾ ਗੜਵਾ ਭਰ ਕੇ ਖੂਹੇ ਤੋਂ ਲਿਆ ਦੇ ਹੋਏ, ਛੇਤੀ ਕਰ ਸਰਵਣ ਪੁੱਤਰਾ। ਵੈਂਗੀ ਰੱਖ ਸਰਵਣ ਤੁਰਿਆ ਪਾਣੀ ਨੂੰ ਟੋਲਦਾ, ਪਹੁੰਚਿਆ ਅੰਤ ਤਲਾ ਤੇ ਜੰਗਲ ਫਰੋਲਦਾ, ਪਾਣੀ ਨੂੰ ਦੇਖ ਆ ਗਿਆ ਸਾਸੀ ਵਿੱਚ ਸਾਦੇ ਹੋਏ, ਛੇਤੀ ਕਰ ਸਰਵਣ ਬੱਚਿਆ। ਗੜਵਾਸੀ ਜਦੋਂ ਡਬੋਇਆ ਕਰਨ ਲਈ ਨੀਰ ਨੂੰ, ਦਸਰਥ ਨੇ ਦੈਂਤ ਸਮਝ ਕੇ ਛੱਡਿਆ ਸੀ ਤੀਰ ਨੂੰ, ਤੀਰ ਖਾ ਸਰਵਣ ਪੂਜਾ ਘਰ ਸੀ ਖੁਦਾ ਦੇ ਹੋਏ, ਛੇਤੀ ਕਰ ਸਰਵਣ ਪੁੱਤਰਾ। ਮਾਮੇ ਤੋਂ ਮਰਿਆ ਭਾਣ ਜਾ ਰੰਗ ਨੇ ਕਰਤਾਰ ਦੇ, ਮਾਪਿਆਂ ਨੂੰ ਖਬਰ ਜਾਂ ਹੋਈ ਬੁੱਬਾਂ ਨੇ ਮਾਰ ਦੇ, ਰੋਵੇ ਤੇ ਆਖੇ ਦਸਰਥ ਪਾਪ ਬਖਸ਼ਾ ਦੇ ਹੋਏ, ਛੇਤੀ ਕਰ ਸਰਵਣ ਪੁੱਤਰਾ। ਪੁੱਤਰਾਂ ਦੇ ਬਾਜ ਥਰੀ ਕੇ ਜਗ ਦੇ ਵਿੱਚ ਨਾ ਨਹੀਂ, ਪੁੱਤਰਾਂ ਬਿਨ ਮਾਪਿਆਂ ਉੱਤੇ ਕਰਦਾ ਕੋਈ ਸ਼ਾਨ ਨਹੀਂ, ਪੁੱਤਰ ਜਰ ਖਾਨਦਾਨ ਦੀ ਪੁੱਤਾਂ ਬਿਨ ਕਾ ਦੇ ਹੋਏ, ਛੇਤੀ ਕਰ ਸਰਵਣ ਬੱਚਾ ਪਾਣੀ ਪਲਾ ਦੇ ਹੋਏ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਹੋਏ, ਛੇਤੀ ਕਰ ਸਰਵਣ ਪੁੱਤਰਾ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਹਰਦੇਵ ਦਿਲਗੀਰ ਜੀ ਨੇ ਇੱਕ ਰਚਨਾ ਇਹੋ ਜਿਹੀ ਰਚੀ ਜਿਸ ਦੇ ਕਈ ਰੂਪ ਪਹਿਲਾਂ ਵੀ ਸੀਗੇ, ਪਰ ਫਿਰ ਵੀ ਉਹ ਬਹੁ ਪ੍ਰਚਲਿਤ ਹੋਈ। ਸਹੀ ਸੋਚਿਆ ਤੁਸੀਂ, ਉਹ ਰਚਨਾ ਹੈ ਇਹਨਾਂ ਦੀ ਹੀਰ। ਹੀਰ ਕਈਆਂ ਨੇ ਲਿਖੀ, ਕਈਆਂ ਦੀ ਹੀਰ ਇਹਨਾਂ ਨੇ ਪੜ੍ਹੀ ਅਤੇ ਜਿਵੇਂ ਉਹਨਾਂ ਦੇ ਜ਼ਿਹਨ ਵਿੱਚ ਵਸ ਗਈ। ਇਹਨਾਂ ਦੇ ਮਨ ਵਿੱਚ ਉਹਨਾਂ ਨੇ ਹੀਰ ਦੀ ਇੱਕ ਸੂਰਤ ਬਣਾਈ ਕਿ ਉਸ ਦੀਆਂ ਅੱਖਾਂ ਇਹੋ ਜਿਹੀਆਂ ਹੋਣਗੀਆਂ, ਨੈਣ ਨਕਸ਼ ਇਹੋ ਜਿਹੇ ਹੋਣਗੇ, ਅਤੇ ਉਸ ਬਾਰੇ ਲਿਖਿਆ ਵੀ। ਇਹਨਾਂ ਦਾ ਚਿੱਤ ਉੱਧਰਲੇ ਯਾਨੀ ਪਾਕਿਸਤਾਨ ਦੇ ਪੰਜਾਬ ਜਾ ਕੇ ਹੀਰ ਅਤੇ ਮਿਰਜ਼ੇ ਦੀ ਕਬਰਾਂ ਵੇਖਣ ਨੂੰ ਵੀ ਕਰਦਾ ਹੈ, ਦੁੱਲੇ ਅਤੇ ਪੱਟੀ ਦਾ ਪਿੰਡ ਦੇਖਣ ਦਾ। ਅਤੇ ਇਸੇ ਚੇਤੇ ਨਾਲ ਇਹਨਾਂ ਨੇ ਗੀਤ ਵੀ ਬਣਾਇਆ, ਮੈਨੂੰ ਲਾਹੌਰ ਚੇਤੇ ਆਉਂਦਾ ਹੈ, ਰਾਹ ਵੀ ਚੇਤੇ ਆਉਂਦਾ ਹੈ ਅਤੇ ਨਾਂ ਵੀ ਚੇਤੇ ਆਉਂਦਾ ਹੈ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਜਿਸ ਵੇਲੇ ਅਕਬਰ ਬਾਦਸ਼ਾਹ ਜੈਮਲ ਫੱਤੇ ਨੂੰ ਆਪਣੇ ਦਰਬਾਰ ਵਿੱਚ ਬੁਲਾ ਕੇ ਉਹਦੀ ਧੀ ਦਾ ਡੋਲਾ ਮੰਗਦਾ, ਹਲਾ ਵੀ ਮਾਣਕਾ ਕਿਸ ਤਰ੍ਹਾਂ ਮੰਗਦਾ, ਓ ਆਖੇ ਅਕਬਰ ਬਾਦਸ਼ਾਹ ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਤੇ ਅਹੁਦੇ ਲਾ ਦਿਆ, ਤੈਨੂੰ ਉੱਚੇ ਅਹੁਦੇ ਲਾ ਦਿਆਂ, ਫੌਜਾਂ ਦਾ ਸਿਪਾਹ ਸਰਦਾਰ ਦੇ ਡੋਲਾ ਆਪਣੀ ਧੀ ਦਾ, ਦੇ ਡੋਲਾ ਆਪਣੀ ਧੀ ਦਾ, ਮੇਰੇ ਮਹਿਲੀ ਬਣੇ ਸ਼ਿੰਗਾਰ ਯਾਰੋ ਅੱਗਿਓਂ ਜੈਮਲ ਬੋਲਦਾ,
ਅੱਗਿਓਂ ਜੈਮਲ ਬੋਲਦਾ ਕਹਿੰਦਾ ਅਕਬਰ ਨੂੰ ਲਲਕਾਰ ਉਹ ਗੱਲ ਸੁਣ ਲੈ ਅਕਬਰ ਬਾਦਸ਼ਾਹ ਗੱਲ ਸੁਣ ਲੈ ਅਕਬਰ ਬਾਦਸ਼ਾਹ ਰਿਆ ਜੈਮਲ ਸੱਚ ਉਚਾਰ ਤੇਰੀ ਜਾਤ ਹੈ ਮੁਸਲਮਾਨ ਦੀ ਤੇਰੀ ਜਾਤ ਹੈ ਮੁਸਲਮਾਨ ਦੀ ਅਸੀਂ ਰਾਜਪੂਤ ਸਰਦਾਰ ਕਿਵੇਂ ਧੀ ਦਾ ਡੋਲਾ ਦੇ ਦਈਏ ਕਿਵੇਂ ਧੀ ਦਾ ਡੋਲਾ ਦੇ ਦਈਏ ਤੂੰ ਹੱਥ ਅਕਲ ਨੂੰ ਮਾਰ ਜਿਹੜੇ ਧੀਆਂ ਤੈਨੂੰ ਦੇ ਗਏ ਜਿਹੜੇ ਧੀਆਂ ਤੈਨੂੰ ਦੇ ਗਏ ਉਹ ਰਾਜਪੂਤ ਗੱਦਾਰ ਸਾਨੂੰ ਜੈਮਲ ਫੱਤਾ ਆਖਦੇ ਸਾਨੂੰ ਜੈਮਲ ਫੱਤਾ ਆਖਦੇ ਸਾਨੂੰ ਜੈਮਲ ਫੱਤਾ ਆਖਦੇ ਤੈਨੂੰ ਮੁਗਲਾਂ ਦੀ ਸਰਕਾਰ ਜੇ ਤੂੰ ਮੁੜ ਕੇ ਡੋਲਾ ਮੰਗਿਆ ਜੇ ਤੂੰ ਮੁੜ ਕੇ ਡੋਲਾ ਮੰਗਿਆ ਫੇਰ ਉੱਠੂਗੀ ਤਲਵਾਰ ਸਾਨੂੰ ਪਿਓ ਦਾਦੇ ਨੇ ਦੱਸਿਆ ਸਾਨੂੰ ਪਿਓ ਦਾਦੇ ਨੇ ਦੱਸਿਆ ਦੇਣੀ ਜਾਂ ਧਰਮ ਤੋਂ ਵਾਰ ਪਤਾ ਲੱਗ ਜੂ ਆਪੇ ਜੱਗ ਨੂੰ ਪਤਾ ਲੱਗ ਜੂ ਆਪੇ ਜੱਗ ਨੂੰ ਕਿਤੇ ਹੋ ਗਏ ਜੇ ਹੱਥ ਚਾਰ ਗੱਲਾਂ ਕਰੂ ਤਰੀਕੇ ਵੱਲ ਗੱਲਾਂ ਕਰੂ ਤਰੀਕੇ ਵੱਲ ਸਾਨੂੰ ਯਾਦ ਕਰੂ ਸੰਸਾਰ ਮੈਨੂੰ ਉਮੀਦ ਹੈ ਤੁਸੀਂ ਇਹ ਐਪੀਸੋਡ ਇੰਜੋਏ ਕੀਤਾ ਵੀਕਐਂਡ ਕਲਾਸਿਕ ਰੇਡੀਓ ਸ਼ੋ ਹਰ ਸ਼ੁੱਕਰਵਾਰ ਸਾਰੇਗਾਮਾ ਪੰਜਾਬੀ ਯੂਟਿਊਬ ਚੈਨਲ ਤੇ ਰਿਲੀਜ਼ ਹੁੰਦਾ ਹੈ ਪਲੀਜ਼ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹਰ ਹਫਤੇ ਮਿਲ ਸਕੀਏ ਚੰਨਾ ਮੈਂ ਤੇਰੀ ਖੈਰ ਮੰਗਦੀ ਤੈਨੂੰ ਉਮਰ ਲਾਵੇ ਵੇ ਮੇਰੀ ਅੱਲਾ ਤੈਨੂੰ ਉਮਰ ਲਾਵੇ ਵੇ ਮੇਰੀ ਅੱਲਾ ਚੰਨਾ ਮੈਂ ਤੇਰੀ ਖੈਰ ਮੰਗਦੀ ਖੈਰ ਮੰਗਦੀ ਮੈਂ ਤੇਰੀ ਖੈਰ ਮੰਗਦੀ ਚੰਨਾ ਮੈਂ ਤੇਰੀ ਖੈਰ ਮੰਗਦੀ ਅੱਖੀਆਂ ਮਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ ਅੱਖੀਆਂ ਮਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ ਤੇਰੇ ਇਸ਼ਕ ਬਣਾਈ ਦਿੱਤਾ ਥੱਲਾ ਤੇਰੇ ਇਸ਼ਕ ਬਣਾਈ ਦਿੱਤਾ ਥੱਲਾ ਚੰਨਾ ਮੈਂ ਤੇਰੀ ਖੈਰ ਮੰਗਦੀ ਖੈਰ ਮੰਗਦੀ ਮੈਂ ਤੇਰੀ ਖੈਰ ਮੰਗਦੀ ਚੰਨਾ ਮੈਂ ਤੇਰੀ ਖੈਰ ਮੰਗਦੀ ਫੁੱਲੀਆਂ ਤੇ ਨਾਂ ਤੇਰਾ ਅੱਖੀਆਂ ਚ ਤੂੰ ਵੇ ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ ਫੁੱਲੀਆਂ ਤੇ ਨਾਂ ਤੇਰਾ ਅੱਖੀਆਂ ਚ ਤੂੰ ਵੇ ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ ਰਹਿੰਦਾ ਤੂਰਦਾ ਬਣਾ ਚ ਰੁੱਖ ਕੱਲਾ ਰਹਿੰਦਾ ਤੂਰਦਾ ਬਣਾ ਚ ਰੁੱਖ ਕੱਲਾ ਚੰਨਾ ਮੈਂ ਤੇਰੀ ਖੈਰ ਮੰਗਦੀ ਖੈਰ ਮੰਗਦੀ ਮੈਂ ਤੇਰੀ ਖੈਰ ਮੰਗਦੀ ਚੰਨਾ ਮੈਂ ਤੇਰੀ ਖੈਰ ਮੰਗਦੀ ਪੱਤਣਾ ਤੋਂ ਲੰਘੇ ਪਾਣੀ ਪਿੱਛੇ ਨਹੀਂ ਉਹ ਮੁੜਦੇ ਟੁੱਟੇ ਹੋਏ ਦਿਲ ਕਦੇ ਮੁੜ ਕੇ ਨਾ ਜੁੜਦੇ ਪੱਤਣਾ ਤੋਂ ਲੰਘੇ ਪਾਣੀ ਪਿੱਛੇ ਨਹੀਂ ਉਹ ਮੁੜਦੇ ਟੁੱਟੇ ਹੋਏ ਦਿਲ ਕਦੇ ਮੁੜ ਕੇ ਨਾ ਜੁੜਦੇ ਰੋਗ ਪਿਆਰ ਦਾ ਹੈ ਡਾਡਾ ਵੇ ਅਵੱਲਾ ਰੋਗ ਪਿਆਰ ਦਾ ਹੈ ਡਾਡਾ ਵੇ ਅਵੱਲਾ ਚੰਨਾ ਮੈਂ ਤੇਰੀ ਖੈਰ ਮੰਗਦੀ
खैर मंगदी मैं तेरी खैर मंगदी चन्ना मैं तेरी खैर मंगदी तेरी हार वेले मंगदी दे दे प्यार दी निशानी मैनू छला दे दे प्यार दी निशानी मैनू छला तन्ना मैं तेरी खैर मंगदी मैं तेरी खैर मंगदी चन्ना मैं तेरी खैर मंगदी चन्ना मैं तेरी खैर मंगदी। तुसी सुन रहे हो वीकेंड क्लासिक रेडियो शो खुशबू दे नाल। हरदेव दिलगीर जी ने कुलदीप माणक साहब दे नाल भी काफ़ी काम किया, बल्कि अज दे साडे प्रोग्राम विच एक गीत नू छड़ के बाकी सब गीत ऐसे जोड़ी दे ही हन। दिलगीर जी ने कई लोक गाथावां दी रचनावां भी कीतियां ते कलियां दी भी। लोकी कुलदीप माणक साहब नू कलियां दा बादशाह कहंदे ने, पर ए इस गल तों सहमत नहीं। कहंदे ने मैं कुलदीप माणक नू कलियां दा बादशाह नहीं मनदा, कलियां तां उन्हां ने 13-14 ही गाईयां ने, मैं तां उन्हां नू लोक गाथावां दा बादशाह मनदा हाँ। कुलदीप माणक साहब नाल इन्हां दा भी काफ़ी नेड़ सी। उन्हां दे माता जी दे देहांत ते इन्हां नू भी बहुत दुख होया। उन्हां भावां विच ही इन्हां ने गीत लिखिया, माँ तां माँ हुंदी है, एक इहो जी रचना जो कि आउण वाले समें विच अपने आप विच एक लोक गीत बन जानी है। इस नू गाया भी कुलदीप माणक साहब ने आप सीगा। ते दोवां दे भाव ते माँ दी इन्हां दी जिंदगी विच अहमियत साफ दर्शदी है। तुसी सुन रहे हो वीकेंड क्लासिक रेडियो शो खुशबू दे नाल। नी पुत जट्टां दा हर पौंदा वटे तड़के दा, हो तेरी अखां मूरे नचदी सूरत प्यारी, कितना लगदा तेरे बाजो मेरे हाण दिए सौ तेरी, मैनू सुन्नी सुन्नी लगदी दुनिया सारी। मैनू रांझा रांझा कहंदी चुंडी यारां दी, हुण तू आपे बन गई मेरी हीर कुआरी, के बाहां दे विच हौली लगदी फुल्लां तों मैं सदके, लगदी हूं वेखण नूं तूं फुल्लां तों पारी। कोल कमान सहेलियां अखां काले मिर्ग दियां, हो सीने थसती जांदी निसुमे दी तारी, लोकी सोनी कहंदे मैं वाल दी सोनी नूनी कुड़िए, तेरे पास इक नहीं सी होनी ओ विचारी। तेरिया लाल गुलाबी गला सो कश्मीर दे, हो तिखा नक्किन तेरा तिखी जिवे कटारी, तेरा लक हनने जिवे सुराही कच दी सच अखा, लम्मी गर्दन काली गानी नाल शिंगारी। पुत्ता जट्टा देने लुट लिया तख्त लाहौर दा, ओ लोकी कहन लै गया हुसना दी सरदारी, वांगू वेखी तू कौला तो हारी ना मैं सदके, मिर्जा जट मरवाया जग तो मौत न्यारी। गल सुन मेरी जी नू परख यार दी होवे ना, ओ दी छोलिया दे वड वर्गी हुंदी यारी, मरता मौत कसूती मिलती किधरे
सोई ना सच आखा करता जेड़ा अपने मित्रा नाल गदारी। मैं उम्मीद करनी हां तुसी वीकेंड क्लासिक रेडियो शो दे इस एपिसोड नू एंजॉय कर रहे होगे। इस वीडियो नू जरूर लाइक करो ते अपने दोस्तां ते परिवार नाल इस एपिसोड नू शेयर करो। ओ वी ता मजे लैन ते सारे गामा पंजाबी यूट्यूब चैनल नू सब्सक्राइब करना बिल्कुल ना भुलियो। गया नी सोनी है उन गलियां
चौकी लंघना आयो ना गलियां चौकी लंघना यार गवाया है मैं हसियां च यार गवाया हंजुआ च लभदी फिरा मेरे सोनिया ओए बारह साल नी ओए बारह साल नी चराइया मजिया जांदी वारी होर हो गईयो जांदी वारी होर हो गईयो वीकेंड क्लासिक रेडियो शो खुशबू दे नाल। कई लोग कहंदे ने कि देव थरीके वाली दी पहचान ओदो बनी जद कुलदीप माणक साहब ने इन्हां दे गीत गाउणे शुरू कीते, पर सच्चाई ए नहीं सी। कुलदीप माणक तो पहला कई आर्टिस्ट इन्हां दे गीतां नूं सुर दे चुके सी, फिर चाहे ओ नरिंदर बिब्बा होण या सुरिंदर कौर, फिर चाहे करनैल गिल। 30-40 सिंगर्स ने इन्हों के लफ्जा नाल अपनी आवाज़ का जादू बखेरिया। इन्हों के गीतों की रिकॉर्डिंग शुरू हुई 1960 में, कुलदीप माणक साहब न यह मिले 1976। की पता इन्हों का ना ना बनया हों तो शायद कुलदीप माणक साहब इन्हों मिलते भी ना। तुसी सुन रहे हो वीकेंड क्लासिक रेडियो शो खुशबू दे नाल। अरे जूया पूर्ण दीवा फड़ के गल लग जा ठार दे सीना हर गल मन जोगिया रत्ता पालंग पालंग चन्नन दे पावे सुंदरा दी शेर मान लै खाली मोड़ना मोड़ना तरां ते तेरे आ गई खैर अज रानी मंगदी पूर्णा पूर्णा गल ला लै सुंदरा नू वे हो दूरना पले ना मेरे किधर जावा जोगिया आखा मन लै करा अर जोया एक बारी बाह फड़ लै मखना मखना फिर तो बगैर सुंदरा दा मैल सखना मैनू अपनी अपनी बना लै रानी सुंदरा वे हाथ जोड़ दी पैर तेरियों तेरियों अंदर थे पावे कदमां च तेरे विश जा पट रेशमी रेशमी मखमला पैनी कन्ना विचों ला दे जोगिया मुंदरा मुंदरा तैथों कुरबान जोगिया वे होगी सुंदरा अटंक हुंदे जग तो दूर रहन तीवियां तो रन्ना देख के डलाउंदे चित ना ही सावत लंगोट रख दे बड़ी मां दे
ਮਾਂ ਦੇ ਬਰੋਬਰ ਜਨ ਛੋਟੀ ਭੈਣ ਜੀ ਵਰਗੀ ਮਹਿਲਾਂ ਵਿੱਚ ਹੋ ਵਿੱਚ ਹੋ ਤੁਸੀਂ ਸਹਾਉਂ ਦੇ ਜੋਗੀਆਂ ਦਾ ਵਾਸਾ ਜੰਗਲੀ ਰਾਣੀਏ ਰਾਣੀਏ ਤੋਰਦੇ ਤਰੀਕੇ ਵਾਲੇ ਨੂੰ ਨੀ ਤਾਰੋਂ ਛਾਣੀਏ। ਸਾਡਾ ਇਹ ਐਪੀਸੋਡ ਪਸੰਦ ਆਇਆ ਇਸ ਵੀਡੀਓ ਨੂੰ ਆਫਲਾਈਨ ਸੇਵ ਕਰੋ ਤੇ ਵੇਖੋ ਕਦੇ ਵੀ ਕਿਤੇ ਵੀ। ਅੱਜ ਕਹਿਰ ਸਾਲੂ ਰਾਣੀਏ ਨਿਗਾਲ ਬਾਹਾਂ ਪਾ ਦੇ ਅੱਜ ਕਹਿਰ ਸਾਲੂ ਰਾਣੀਏ ਨਿਗਾਲ ਬਾਹਾਂ ਪਾ ਦੇ ਮੈਨੂੰ ਨੈਣੋ ਅੱਜ ਸ਼ਰਾਬ ਦੀ ਨੀ ਇੱਕ ਘੁੱਟ ਪਲਾ ਦੇ ਤੇ ਸੂਰਜ ਵਰਗੇ ਮੁੱਖ ਤੋਂ ਤੂੰ ਕੁੰਡ ਉਠਾ ਦੇ ਦੋ ਸੂਏ ਫੁੱਲ ਗੁਲਾਬ ਦੇ ਨੀ ਮੇਰੀ ਸੇਜ ਟਿਕਾ ਦੇ ਸੇਜ ਟਿਕਾ ਦੇ ਦੋ ਸੂਏ ਫੁੱਲ ਗੁਲਾਬ ਦੇ ਨੀ ਮੇਰੀ ਸੇਜ ਟਿਕਾ ਦੇ ਵਿਸ਼ਰ ਕਾਲੀ ਗੁੱਤੇ ਦਾ ਨੀ ਮੇਰੇ ਆਪ ਲੜਾ ਦੇ ਆਪ ਲੜਾ ਦੇ ਹੈ ਲੱਗੀ ਦੇਰੀ ਅਜਲ ਤੋਂ ਨੀ ਮੇਰੀ ਪਿਆਸ ਬੁਝਾ ਦੇ ਮੈਨੂੰ ਬੁੱਕਲ ਦੇ ਵਿੱਚ ਲੈ ਕੇ ਮਦ ਹੋਸ਼ ਬਣਾ ਦੇ ਮੇਰੇ ਸਾਹ ਦੇ ਵਿੱਚ ਸੰਦਲੀ ਨੀ ਦੋ ਸਾਰ ਲਾ ਦੇ ਸਾਰ ਲਾ ਦੇ ਮੇਰੇ ਸਾਹ ਦੇ ਵਿੱਚ ਸੰਦਲੀ ਨੀ ਦੋ ਸਾਰ ਲਾ ਦੇ ਸੁਰਗਰੇ ਆਖਦੇ ਜਿਹਨੂੰ ਲੋਕੀ ਸੁਰਗ ਨੇ ਆਖਦੇ ਨੀ ਮੈਨੂੰ ਸੁਰਗ ਦਿਖਾ ਦੇ ਅੱਜ ਉਚੜੇ ਪਿੱਪਲੀ ਪੀਂਘ ਤੂੰ ਬਸ ਲਾਂਦੀ ਪਾ ਦੇ ਤੇਰਾ ਵੀਰਾ ਗਿਆ ਪਰਦੇਸ ਨੂੰ ਨੀ ਡਰ ਦਿਲੋਂ ਭੁਲਾ ਦੇ ਦਿਲੋਂ ਭੁਲਾ ਦੇ ਤੇਰਾ ਵੀਰਾ ਗਿਆ ਪਰਦੇਸ ਨੂੰ ਨੀ ਡਰ ਦਿਲੋਂ ਭੁਲਾ ਦੇ ਗਲ ਲਾਰ ਸਾਲੂ ਆਪਣਾ ਹੈ ਆਪਣਾ ਸੋਲਾ ਆਪਣਾ ਠੰਡ ਸੀਨੇ ਪਾ ਦੇ ਗਲ ਲਾਰ ਸਾਲੂ ਆਪਣਾ ਠੰਡ ਸੀਨੇ ਪਾ ਦੇ ਤੇ ਬੁੱਲਾਂ ਉੱਤੇ ਬੁੱਲੀਆਂ ਨੀ ਦੋ ਆਪਿਕਾ ਦੇ ਮੇਰੇ ਬੁੱਲਾਂ ਉੱਤੇ ਬੁੱਲੀਆਂ ਨੀ ਦੋ ਆਪਿਕਾ ਦੇ ਭਾਵੇਂ ਦੇ ਤਰੀਕੇ ਵਾਲੜਾ ਨੀ ਕਿੱਸਾ ਜੋਰ ਸੁਣਾ ਦੇ ਭਾਵੇਂ ਦੇ ਤਰੀਕੇ ਵਾਲੜਾ ਨੀ ਕਿੱਸਾ ਜੋਰ ਸੁਣਾ ਦੇ ਤੈਨੂੰ ਦੇਖ ਸਾਲੂ ਮਰ ਗਿਆ ਨੀ ਮੂੰਹ ਪਾਣੀ ਪਾ ਦੇ ਤੈਨੂੰ ਦੇਖ ਸਾਲੂ ਮਰ ਗਿਆ ਨੀ ਮੂੰਹ ਪਾਣੀ ਪਾ ਦੇ ਤੈਨੂੰ ਦੇਖ ਸਾਲੂ ਮਰ ਗਿਆ ਨੀ ਮੂੰਹ ਪਾਣੀ ਪਾ ਦੇ ਤੈਨੂੰ ਦੇਖ ਸਾਲੂ ਮਰ ਗਿਆ ਨੀ ਮੂੰਹ ਪਾਣੀ ਪਾ ਦੇ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ। ਜਿਸ ਸਮੇਂ ਤੋਂ ਹਰਦੇਵ ਦਿਲਗੀਰ ਜੀ ਨੇ ਲਿਖਣਾ ਸ਼ੁਰੂ ਕੀਤਾ ਤੇ ਅੱਜ ਦੇ ਸਮੇਂ ਵਿੱਚ ਬਹੁਤ ਅੰਤਰ ਹੈ ਤੇ ਗੀਤ ਲਿਖਣ ਦੀ ਸ਼ੈਲੀ ਵਿੱਚ ਵੀ ਵੱਡਾ ਬਦਲਾਵ ਆ ਗਿਆ ਹੈ। ਤੁਹਾਨੂੰ ਪਤਾ ਅੱਜ ਦੇ ਗੀਤਕਾਰਾਂ ਨਾਲ ਤੁਲਨਾ ਵੀ ਇਹਨਾਂ ਨੂੰ ਚੁਭਦੀ ਹੈ ਇੰਨੀ ਕਿ ਕਹਿੰਦੇ ਨੇ ਕਿ ਕਈ ਵਾਰ ਤਾਂ ਇੰਝ ਮਹਿਸੂਸ ਹੁੰਦਾ ਕਿ ਮੈਂ ਗੀਤ ਲਿਖਿਆ ਹੀ ਕਿਉਂ, ਇਸ ਨਾਲ ਚੰਗਾ ਸੀ ਕਿ ਕਹਾਣੀਕਾਰ ਹੀ ਰਹਿੰਦਾ। ਪਰ ਸ਼ਾਇਦ ਗੀਤ ਨਾ ਲਿਖਦੇ ਤਾਂ ਪੰਜਾਬੀ ਸੰਗੀਤ ਦੇ ਇਤਿਹਾਸ ਵਿੱਚ ਕੁਝ ਕਮੀ ਰਹਿ ਜਾਣੀ ਸੀ। ਅੱਜ ਇੰਨਾ ਹੀ, ਅਗਲੇ ਹਫ਼ਤੇ ਫਿਰ ਮਿਲਾਂਗੀ ਗੀਤ ਸੰਗੀਤ ਦੀ ਦੁਨੀਆ ਦੇ ਕਿਸੇ ਹੋਰ ਕਲਾਕਾਰ ਨਾਲ ਰੂਬਰੂ ਕਰਾਉਣ। ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋ ਖੁਸ਼ਬੂ ਦੇ ਨਾਲ ਸਾਰੇ ਗਾਮਾ ਪੰਜਾਬੀ ਯੂਟਿਊਬ ਚੈਨਲ 'ਤੇ। ਕੰਤ ਜੀ ਆਉਂਦੇ ਜਿਹੜੀ ਯਾਰ ਹੰਡਾਉਂਦੀ ਨਾਰੀ ਜਿਹੜੀਆਂ ਰੰਨਾ ਬੋਲਣ ਮੂਹਰੇ ਆਪਣੇ ਖਸਮਾਂ ਦੇ ਵਸਤੀਆਂ ਕਦੇ ਖਰੀ ਨਾ ਪੱਕੀ ਬਾ
ਦੀ ਪੱਠੀ ਕੋਲੇ ਕਛ ਦੀ ਫਿਰਦੀ ਜੋ ਮੈਂ ਸੱਜ ਕੇ ਪਿਓ ਦੀ ਦਾੜੀ ਔਖੇ ਪਾਉਂਦੀ ਥੀ ਕੁਆਰੀ ਤੇ ਭੈਣ ਟਿਕਾਉਂਦੇ ਜਿਹੜੇ ਆਪਣੇ ਮਿੱਤਰ ਦੀ ਉਹ ਤੂੰ ਵੱਡਾ ਕੋਈ ਪਾਪਾ ਦਾ ਅਧਿਕਾਰੀ ਫਰਮਾ ਭੇਸ ਬਣਾ ਕੇ ਪੈਂਦਾ ਜੋ ਵਿੱਚ ਤੀਵੀਆਂ ਦੇ ਮੈਂ ਸੱਜ ਕੇ ਉਹਦੀ ਭਜਨ ਬੰਦਗੀ ਖੂਹ ਵਿੱਚ ਪੈ ਜਾਉ ਸਾਰੀ ਹੋ ਕੱਲਾ ਪੁੱਤ ਜੱਟ ਦਾ ਹੋਵੇ ਰੁਖਵਈ ਕੱਲਾ ਨਾ ਕੱਲਿਆਂ ਕੋਲੋਂ ਜਾਂਦੀ ਜ਼ਿੰਦਗੀ ਨਹੀਂ ਗੁਜ਼ਾਰੀ ਯਾਰ ਮਿੱਤਰ ਬਿਪਤਾ ਪਈ ਤੋਂ ਪਰਖੇ ਜਾਂਦੇ ਨੇ ਮੈਂ ਸੱਜ ਕੇ ਖਰਦੇ ਨਾਲ ਉਹ ਹੈ ਬੱਕੀ ਜਿਨ੍ਹਾਂ ਦੀ ਯਾਰੀ ਯਾਰ ਮਿੱਤਰ ਬਿਪਤਾ ਪਈ ਤੋਂ ਪਰਖੇ ਜਾਂਦੇ ਨੇ ਖਰਦੇ ਨਾਲ ਉਹ ਹੈ ਬੱਕੀ ਜਿਨ੍ਹਾਂ ਦੀ ਯਾਰੀ ਨਾ ਕੇ ਤੀਰਥ ਉੱਤੇ ਉਸ ਬੰਦੇ ਦਾ ਬਣਨਾ ਕੀ ਮੈਂ ਸੱਜ ਕੇ ਧਰਮ ਦਿਆ ਛੱਡ ਕੇ ਬਣਿਆ ਫਿਰੇ ਹੰਕਾਰੀ ਮੈਨੂੰ ਬਹੁਤ ਮਜ਼ਾ ਆਉਂਦਾ ਹੈ ਜਦ ਤੁਸੀਂ ਵੀ ਸਾਨੂੰ ਕੁਝ ਕਹਿੰਦੇ ਹੋ। ਆਪਣਾ ਅਨਮੋਲ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਥੱਲੇ ਵਾਲੇ ਸੈਕਸ਼ਨ ਵਿੱਚ ਕਮੈਂਟ ਕਰੋ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਹਰ ਐਪੀਸੋਡ ਨੂੰ ਤੁਹਾਡੇ ਲਈ ਹੋਰ ਮਨੋਰੰਜਕ ਬਣਾਉਣ ਲਈ।
ਮੈਨੂੰ ਉਮੀਦ ਹੈ ਤੁਸੀਂ ਇਹ ਐਪੀਸੋਡ ਇੰਜੋਏ ਕੀਤਾ। ਵੀਕਐਂਡ ਕਲਾਸਿਕ ਰੇਡੀਓ ਸ਼ੋਅ ਹਰ ਸ਼ੁੱਕਰਵਾਰ ਸਾਰੇਗਾਮਾ ਪੰਜਾਬੀ ਯੂਟਿਊਬ ਚੈਨਲ ਤੇ ਰਿਲੀਜ਼ ਹੁੰਦਾ ਹੈ। ਪਲੀਜ਼ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹਰ ਹਫ਼ਤੇ ਮਿਲ ਸਕੀਏ। ਜ਼ਿੰਦਗੀ ਕੁਛ ਕਰਨ ਦੀ ਇੱਕ ਮੋਹਲਤ ਹੈ।